اعوذ باللہ من الشیطان الرجیم، بسم اللہ الرحمن الرحیم۔ السلام علیکم دوستو، آپ دیکھ رہے ہیں اعتماد ٹی وی اور میں ہوں آپ کا دوست منظور احمد۔ دوستوں کی خدمت دے وچ حاضر ہوئے ہیں بھائی محمد ساجد، بھائی دا نام ہے، لوکیشن، باقی انشاءاللہ ٹوٹل ڈیٹیل بھائی ساجد اپنے ہی بکول دسن گے۔ اس تو پہلے دوستوں نے نظر یہ کرنا ہے کہ بھائی ان اپنے عزیز ہیں اور انہوں دا ایک اپنا ماشاءاللہ نام ہے، اپنا معیار ہے اور اپنا چینل بھی ہے، 92 اینیمل ٹی وی۔ کافی میرے سبسکرائبر دوست بھی انہاں تو واقف ہیں اور کافی انہاں دے دوست، مطلب الحمدللہ ایک اچھی فیملی دی طرح ساڈے نال ایک دوسرے دے نال کنٹیکٹ چ ہیں۔ ماشاءاللہ ایک اچھا سیٹ اپ اپنے چینل دا چلا رہے ہیں، اچھے معیار دے مطابق دوستاں نوں جانور دے رہے ہیں۔ اج انہاں دے کول ایتھے فارم، اپنا ماشاءاللہ فارم بنایا ہوئے نے، اپنے فارم تے انہاں دے کول کچھ جانور ہیں، کچھ میری بھی ایک شوق ہے یا خواہش ہے اسی اکٹھے ہو کے ویڈیو بنائیے۔ تو بھائی ساجد نے بھی کہا کہ چلو اسی اپنے جانوروں کی اناؤنسمنٹ اعتماد ٹی وی چینل پہ کروا دینا۔ باقی ویسے تو گاہک تو ہر قسم کا ماشاء اللہ انہوں کے کول بھی ہے، شوقیہ بھی ہے، ضرورت مند بھی ہے، لیکن یہ گاہکی طور پہ نہیں، ایک اپنی اناؤنسمنٹ کرن واسطے اپنے سمجھ لو چینل دی، اپنے فارم دی، بھائی بندی دی، اس واسطے حاضر ہوئے ہیں۔ جانور انشاءاللہ امید کرنے ہیں کہ دوستوں کو پسند ہو سن، کیوں جہی جوں تو جانور دکھا رہے ہیں نا، ساڈے پورے راوی کا علاقہ چنیا ہوا ہے، جوں میں کمالیے دے علاقے دی جوں ہے، تے میرا خیال ہے کہ کوئی ایسی جگہ نہیں یا کوئی ایسی منڈی نہیں، کوئی ایسا علاقہ نہیں جتھے اس جوں دا نام نہ ہوئے۔ باقی جانور تے خیر ہر جگہ دے ماشاءاللہ اچھے ہیں، ہر جگہ دے مشہور ہیں، وکدے پے ہیں، لیکن اس چیز دا جانور خاص کر مجھاں دے لحاظ نال ایک اچھا نام ہے اور اچھا معیار ہے۔ باقی مدے تے آنے ہیں، جانور انشاءاللہ دکھانے ہیں، اس سے پہلے دوستو اپنے اس اعتماد ٹی وی چینل نو بھی کرنا سبسکرائب تے دوستاں تک ویڈیو نو پہنچانا ہے۔ جانور لینا دینا نصیب مقدر ہے، تے جتھے دانا پانی لکھیا ہے اتھے انہاں نے جانا ہے، یہ نہیں کہ کوئی لازمی ہے کہ میرے چینل تے ویڈیو لگ رہی ہے تے انہاں نے سیل ہی ہونا ہے، نصیب ہویا تے ضرور انشاءاللہ ہون گے، نہیں تے کچھ بھی کر سکتا میں کراں بھائی ساجد کریں، انہوں نے نہیں سیل ہونا، لیکن شوق نال جانور نو دیکھنا ہے اور جانور نو دوستاں تک پہنچانا ہے۔ بھائی ساجد دے چینل نو بھی ضرور وزٹ کرنا ہے، ماشاءاللہ اس اعتماد ٹی وی چینل نالوں بھی بہتر ورک کر رہے ہیں اور اچھے جانور لے کے آ رہے ہیں، اچھی جوں دے لے کے آ رہے ہیں، اور امید کرنے ہیں کہ اس چینل تے بھی دوستوں نے ویڈیوز پسند ہو سن۔ باقی ماشاءاللہ تعارف دے محتاج تے کوئی نہیں، محمد ساجد صاحب نام ہیں، بلونگ ویسے انہاں دا سمندری تو فارم کمالیے دے وچ، لوکیشن اپنی ہے مکمل، ایتھے دی دس دن باقی گلاں باتاں میں انشاءاللہ کراں۔ جی بھائی ساجد منظور بھائی 54/1 ٹھیک ہے، نواں چک کمالیے تو مامو کانیا روڈ تے جناب 5 کلومیٹر جی، تے مامو کانیا تو کمالیے دی طرف جڑا نا 15 کلومیٹر روڈ تو بالکل 0.5 کلومیٹر دے نال پنڈ ہے، پنڈ دے بالکل چڑھدی سائیڈ تے نا فارم ہے۔ جناب نمبر جڑا ہے کالنگ نمبر 0347-222-7081 کالنگ نمبر ہے، 0342-777-0977 واٹس ایپ نمبر ہے، جڑے نمبر تے مرضی تسی رابطہ کر سکدے ہو۔ تین مجھاں نے، ایک ویڑا ماشاءاللہ بڑا خوبصورت وڈا ہے، مجھاں بھی شوقین نے، ایک جناب سجری سوئی ہے، دو سنے آئی ہیں۔ ڈیٹیل نال نال ہی دسنے، ایڈریس ماڑا یا ریپیٹ کر دینے ہیں، اگر کوئی دوست مامو کنجن سائڈ تو آنا چاہے تو کمالیے روڈ تے 15 کلومیٹر نواں چک 54/1 اگر مین ڈسٹرکٹ کمالیے کوئی آؤں، کمالیے تو مامو کنجن روڈ تے 5 کلومیٹر باقی کنٹیکٹ نمبر میرا بھی تھوڑے کو موجود ہے، بھائی ساجد کا بھی، کسی بھی دوست نو ضرورت پہ کال تے رابطہ کر سکتے۔ جی لے آؤ جانور۔ جی پہلے نمبر تے 200 جانور دکھا رہے ہیں۔ جی ساجد بھائی ڈیٹیل دسو جی انہاں دی۔ بھائی جان دوسرا ہمارا تیار ہے، ٹھیک ہے، تقریباً ہفتہ نے کار جانا، ہفتے تو انشاءاللہ 10 دن جڑا نا، ٹھیک ہے، کیونکہ بندی بڑا ٹائٹ ہو کے بڑا سونا بننا ماج نے جی، باقی جدو کیمرہ لگ جانا ہر چیز سامنے آ جائے، بالکل دوستاں دی نظر ہے، ساڈا مقصد ہے دوستاں نو جانور دکھانا جی، اگے پرخ کرنا ماشاءاللہ، جڑے پتہ بھی کمالیہ ایسی جگہ ہے، ایسی جو جتھے پاکستان دی ٹاپ لیول دی مجھا جڑیاں نہ جاندیاں نے، بالکل جی، منہ بھائی جی پکڑ لیا جی اتھے یہ کر دے کالے، چلو منہ دی شراب بریکیاں ہر چیز تسی غور نال وکھانی ہے، ٹھیک ہے، منہ دی بالکل شراف ہے، لو بوتی ویکھ لو ہر جڑا نہ، اے جی جدو جانور مکمل کیمرے دی نظر آ گیا دوست ماشاءاللہ خود پرخ کرن، نسل ذات وچ کسے دا قسم دا اپنا کمپرومائز نہیں ہے، نسل لو چنگی ہے تے باقی دوستاں دے نظر ہے چیزاں خود پسند کرن، تھن دکھا رہے ہیں، لباس دکھا رہے ہیں، اج دن لیندی ہے تقریباً جی، بالکل برنے نے جڑے پچھلے تھانے نا جی، موٹ بار ہونے نے کیونکہ الے دن وی 8 تو 10 لیندی ہے، ٹھیک ہے، موٹی بار تھانے نے کرنا بڑا سونا ماشاءاللہ تھان کرنا ہے جی،
ਬਰੀਕੀਆਂ ਤੁਸੀਂ ਤਸੱਲੀ ਨਾਲ ਚੈੱਕ ਕਰਾ ਲੈਣੀਆਂ ਨੇ। ਠੀਕ ਹੈ, ਬਾਕੀ ਤੁਹਾਨੂੰ ਪਤਾ ਵੀ ਜ਼ਿਆਦਾ ਗੱਲਾਂ ਕੀਤੇ ਜਾਨਵਰ ਨਹੀਂ ਵਿਕਦਾ। ਬਿਲਕੁਲ, ਜਾਨਵਰ ਦੇ ਮੇਨ ਤੇ ਡਿਟੇਲ ਹੀ ਹੈ ਨਾ, ਬਾਕੀ ਪਰਖ ਤੇ ਦੋਸਤਾਂ ਨੇ ਖੁਦ ਹੀ ਕਰਨੀ। ਅਸੀਂ ਬੋਲੀ ਜਾਈਏ ਜੀ ਫਲਾਂ ਡਿਗਾਂ, ਲੇਕਿਨ ਜਿਨ੍ਹਾਂ ਨੇ ਇਸ ਚੀਜ਼ ਨੂੰ ਦੇਖਣਾ ਉਹਨਾਂ ਨੇ ਖੁਦ ਹੀ ਪਰਖ ਕਰ ਲੈਣੀ ਜੀ। ਅੱਛਾ ਸਾਜਦ ਬਾਈ, ਤੁਸੀਂ ਦੱਸਣਾ ਹੈ ਕਿ ਪਿਛਲੇ ਸੂਏ ਦਾ ਕੀ ਕੋਈ ਦੁੱਧ ਐਵਰੇਜ ਰਿਕਾਰਡ, ਖੈਰ ਆਪਣਾ ਦੂਸਰਾ ਮਾਲਕਾਂ ਨੇ ਤਾਂ ਕੁਛ ਇਹਦੇ ਬਾਰੇ ਦੱਸਿਆ ਹੀ ਹੋਣਾ, ਗੱਲਾਂ ਹੀ ਆਉਂਦੀਆਂ ਨੇ, ਝੂਠ ਹੀ ਬੋਲਣਾ। ਇੱਕ ਅੰਦਾਜ਼ਨ ਅੰਦਾਜ਼ਾ ਨੇ ਇਨਸ਼ਾਅੱਲਾ ਜਿਹੜਾ ਨਾ ਜਿਸ ਕਿਸਮ ਦੀ ਨਸਲ ਜ਼ਾਤ ਹੈ ਨਾ ਜੀ, ਇਹ ਵੀ ਤੁੱਤੇ ਕਰਸੀ ਦੁੱਧ ਇਸ ਗਰਮੀ ਦੇ ਵਿੱਚ। ਠੀਕ ਹੈ, ਅੱਛੇ ਮੌਸਮ ਵਿੱਚ ਹੋਏ ਤਾਂ ਕੋਈ ਸ਼ੱਕ ਨਹੀਂ ਇਸ ਤਰ੍ਹਾਂ ਦੀ ਮੱਝ, ਕਿਉਂਕਿ ਅੱਗੇ ਤਜਰਬਾ ਹੈ ਦੇਸ਼ੀਆਂ ਨੇ ਦੋਸਤਾਂ ਨੂੰ ਦਿੱਤੀਆਂ ਨੇ ਜੀ, 25 ਲੀਟਰ 24 ਲੀਟਰ ਕਰਦੀ ਇਸ ਤਰ੍ਹਾਂ ਦੀ ਮੱਝ। ਠੀਕ ਹੋ ਗਿਆ ਜੀ, ਹੁਣ ਉਮੀਦ ਹੈ ਕਿ ਬਾ ਫਜ਼ਲੇ ਖੁਦਾ ਅੱਗੇ ਤੇ ਦੁੱਧ ਪੁੱਤਰ ਨਸੀਬ ਨਾਲੇ ਤੇ 20 ਕਿਲੋ ਤੱਕ ਇਨਸ਼ਾਅੱਲਾ ਕਰਨ ਵਾਲੀ ਹੈ ਜੀ। ਬਾਕੀ ਥਣਾ ਦੀ ਗਰੰਟੀ ਹੈ ਜੀ, ਹਰ ਚੀਜ਼ ਚਵਾਪ ਅਸਮਾ ਛੱਟਾ ਫੁਆਰ ਗਿਲਟੀ ਮਰੋੜੀ, ਇਹ ਮੇਨ ਚੀਜ਼ਾਂ ਹੁੰਦੀਆਂ ਜੀ। ਠੀਕ ਹੈ ਜੀ, ਚਲੋ ਅੱਲਾ ਪਾਕ ਖੈਰ ਕਰੇ, ਚੀਜ਼ਾਂ ਔਰ ਡਿਟੇਲ ਦੱਸ ਛੱਡੀ ਅੱਗੇ ਨਸੀਬ ਅੱਛੇ ਘਰ ਦੀ। ਦੇਖ ਲਓ ਤੁਸੀਂ ਆ ਠੱਪੇ ਠੁੱਪੇ ਲੱਗੇ ਉਹਨੂੰ, ਕੋਈ ਨਹੀਂ ਕਿ ਕਿਸੇ ਲਾਏ ਨੇ ਜੀ ਜੀ, ਸ਼ੁਰੂ ਤੋਂ ਪੁਰਾਣੇ ਠੱਪੇ ਨੇ ਬਿਲਕੁਲ। ਠੀਕ ਹੈ, ਨਸਲ ਜ਼ਾਤ ਵਾਲੀ ਮੱਝ, ਪੁਰਾਣੇ ਘਰਾਂ ਦੀ ਮੱਝ ਜਨਾਬ। ਠੀਕ ਹੈ ਜੀ, ਸਾਜਦ ਬਾਈ ਹੁਕਮ ਕਰੋ, ਇਹਦੀ ਉਹਨਾਂ ਕੀਮਤ ਦੱਸੋ। ਇਹਦੀ ਬਾਈ ਜਾਨ 5 ਲੱਖ ਤੇ ਮਕੂਲ ਦੀ ਕੀਮਤ ਕਰਨੀ ਔਰ ਬਾਕੀ ਜ਼ਿਆਦਾ ਬਹਿਸ ਵੀ ਨਹੀਂ ਕੀਮਤ ਤੇ ਕਰਨੀ। ਠੀਕ ਹੈ, ਠੀਕ ਹੈ ਨਾ, 5 ਲੱਖ ਤੇ ਇਹਦੀ 60,000 ਕੀਮਤ ਕਰਨੇ ਆ, ਰੇਟ ਜਿਹੜਾ ਸੀ ਡਿਮਾਂਡ ਹੈ ਸਾਡੀ ਜੀ। ਹਾਂਜੀ, ਤੇ ਕੀ ਦੋਸਤਾਂ ਵਾਸਤੇ ਗੁੰਜਾਇਸ਼ ਹੈ, ਤੁਹਾਨੂੰ ਪਤਾ ਹੈ ਆਪਣੇ ਕੋਲ ਉੱਥੇ ਆਉਣ ਵਾਸਤੇ ਅੱਛਾ ਖਾਸਾ ਖਰਚਾ ਹੋ ਜਾਂਦਾ ਤੇ ਉੱਥੋਂ ਫਿਰ ਅੱਗੇ ਵੀ ਥੋੜਾ ਜਿਹਾ ਸਫ਼ਰ ਹੈ ਤੇ ਡੀਜ਼ਲ ਦੇ ਹਾਲਾਤ ਵੀ ਤੁਹਾਡੇ ਸਾਹਮਣੇ ਹੀ ਹਨ, ਇਸ ਸਾਰੀ ਚੀਜ਼ ਨੂੰ ਸਮਝਦੇ ਹੋ ਤੁਸੀਂ? ਸਾਨੂੰ ਤੇ ਫਰੀ ਤਲਬਦੀਆਂ ਕੋਈ ਨਹੀਂ, ਬਿਲਕੁਲ ਉੱਥੇ ਜੀ ਦੋਸਤਾਂ ਨੇ, ਚਲੋ ਕਾਰ ਤੇ ਆਣਾ ਤੇ ਅਸੀਂ ਮੋਟਰਾਂ ਸਾਈਕਲਾਂ ਤੇ ਪਤਾ ਨਹੀਂ ਦਰਿਆ ਦੇ ਕਿਹੜੇ ਕਿਹੜੇ ਹਿੱਸੇ, ਵੈਸੇ ਮੋਟਰਸਾਈਕਲ ਦਾ ਥੋੜਾ ਖਰਚਾ ਤੇ ਕਾਰ ਦਾ ਜ਼ਿਆਦਾ, ਤਬੀਅਤ ਦਾ ਜ਼ਿਆਦਾ ਖਰਚਾ ਹੋ ਜਾਂਦਾ। ਅੱਛਾ ਇਹ, ਹਾਂ ਇਹ ਗੱਲ ਵਜਾ ਤੁਹਾਡੀ, ਜ਼ਿਆਦਾ ਸੁੱਕੇ ਪਿਆ ਤੁਹਾਡੇ ਸਾਹਮਣੇ ਜੀ। ਇਹ ਜਨਾਬ 5.5 ਲੱਖ ਦਾ ਫਾਈਨਲ ਹੈ। ਠੀਕ ਹੈ, ਔਰ ਇਹ ਰੇਟ ਵੀ ਕੋਈ ਨਹੀਂ, 5 ਲੱਖ ਤੇ 50,000। ਹਾਂਜੀ, ਰੇਟ ਬਿਲਕੁਲ ਮਕੂਲ ਔਰ ਮੁਨਾਸਿਬ ਹੈ। ਠੀਕ ਹੈ, ਜਾਨਵਰ ਨੂੰ ਮੱਦੇ ਨਜ਼ਰ ਰੱਖਦੇ ਹੋਏ ਨਸਲ ਜ਼ਾਤ ਨੂੰ ਰੇਟ ਵਾਕਈ ਕੋਈ ਨਹੀਂ, ਜਿਹੜੀ ਜੂੰ ਤੇ ਜਾਨਵਰ ਖੜਾ ਹੈ ਜੀ, ਅੱਗੇ ਉਸ ਤੋਂ ਇਲਾਵਾ ਜੂੰ ਦੇ ਰੇਟ ਵੀ ਕਾਫੀ ਹਾਈ ਨੇ ਜੀ, ਤੇ ਤੁਹਾਡੇ ਵੀਡੀਓ ਦਾ ਕਰਕੇ ਬਾਈਓ ਤੁਸੀਂ ਇਹ ਕਾਫੀ ਡਿਮਾਂਡ ਮੇ ਘਟਾ ਛੱਡੀਏ। ਠੀਕ ਹੈ, ਚਲੋ ਇਸ ਤਰ੍ਹਾਂ ਦੀ ਕੋਈ ਬੰਦਾ ਆ ਕੇ ਸਾਡੇ 5 ਦੀ ਮੱਝ ਵੀ ਖਾਵੇ ਉਹਨੂੰ ਉਸਾਂ ਦੇ ਜੀ, ਕੋ ਮਜ਼ੀਦ ਪਿਆਰ ਮੁਹੱਬਤ ਹੈ ਗੁੰਜਾਇਸ਼, ਮਜ਼ੀਦ ਇਨਸ਼ਾਅੱਲਾ ਹਾਜ਼ਰ ਮੌਕੇ ਹੋ ਜਾਏ, ਆਇਆ ਦੋਸਤਾਂ ਦੇ ਨਾਲ ਦੀਦਾ ਜਾ ਹੋ ਜਾਏ, ਕਿਉਂ ਨਹੀਂ ਮੁੰਡਾ ਪੁਰਾਣੇ ਬੰਦੇ ਸਾਰਿਆਂ ਨੂੰ ਪਤਾ ਜੀ, ਬਿਹਤਰ ਹੋ ਗਿਆ, ਲਿਆਓ ਅਗਲਾ ਜਾਨਵਰ ਜੀ, ਆਹ ਮੱਝ ਲਿਆਓ ਜੀ ਜੀ। ਅੱਗੇ ਦੂਸਰੇ ਨੰਬਰ ਤੇ ਜਾਨਵਰ ਦਿਖਾ ਰਹੇ ਹਨ ਜੀ ਸਾਜਦ ਬਾਈ ਜੀ, ਇਹ ਬਾਈ ਜਾਨ ਇਹ ਵੀ ਦੂਸਰਾ ਵਾਰ ਹੈ। ਠੀਕ ਹੈ, ਤਕਰੀਬਨ ਕਹਿ ਲਓ ਕਿ ਹੁਣ ਲਾਏ ਪੰਦੀ ਪੀ ਤੁਹਾਡੇ ਸਾਹਮਣੇ। ਅੱਛਾ, ਅਰਾਊਂਡ ਅਬਾਊਟ ਕਿੰਨੇ ਕੁ ਦਿਨ ਲੈਂਦੇ? ਤਕਰੀਬਨ ਕੋਈ ਮਹੀਨੇ ਤੋਂ ਥੋੜੇ ਦਿਨ ਹੀ ਬਾਈ ਲੈਂਦੀ, ਤਕਰੀਬਨ ਕੋਈ ਚੌੜੇ ਪੁੱਠੇ ਨੇ, ਮੂੰਹ ਦੀ ਕਿਸ ਤਰ੍ਹਾਂ ਸ਼ਰਾਫ ਹੈ ਜੀ। ਠੀਕ ਹੈ, ਦੂਜਾ ਵਾਰਾ ਸੋਹਣੀ ਹੈ ਜੀ, ਦਿਨ ਅੱਲਾ ਖੈਰ ਕਰੇ, 20 ਤੋਂ 25 ਗਰਮੀ ਦਾ ਮੌਸਮ ਹੈ, ਕੋਈ 2-4 ਦਿਨ ਦਾ ਅੱਗਾ ਪਿੱਛਾ ਹੋ ਸਕਦਾ ਜੀ। ਬਾਕੀ ਥਣਾ ਦੀ ਇਹਦੀ ਵੀ ਗਰੰਟੀ ਹੈ ਜੀ, ਹਰ ਚੀਜ਼ ਦੀ ਗਰੰਟੀ ਹੈ, ਤੇ ਬਾਕੀ ਤੁਸੀਂ ਥੱਲੇ ਲਾ ਕੇ ਵੇਖ ਲਓ ਜੀ, ਕਾਫੀ ਵਾਂਝਣ ਜਿਹੜੇ ਨੇ ਕਲੀਅਰ ਕਰਕੇ ਚੰਗਾ, ਮਤਲਬ ਇਹਨਾਂ ਕੋ ਤੁਰਿਆ ਲਿਬਾਸ ਹੈ ਜੀ, ਅੱਲਾ ਖੈਰ ਕਰੇ ਬਣਾਣਾ ਹੈ, ਜਦੋਂ ਲਿਬਾਸ ਬਣਨਾ ਤੇ ਆਪਣਾ ਥਣਾ ਦੀ ਗੈਪ ਵੀ ਬਣਾ ਜਾਸੇਗੇ, ਇਹਨੇ ਥਣ ਕੁੰਜਣਾ ਬਾਈ ਮਨਜ਼ੂਰ ਆ। ਠੀਕ ਹੈ, ਹਲੇ ਥੋੜਾ ਥੋੜਾ ਲੰਬਾ ਨਜ਼ਰ ਆਉਂਦਾ ਰਹਿਣਾ ਥਣ ਪਿਛਲਾ ਜੀ ਜੀ, ਇਹਨੇ ਬਿਲਕੁਲ ਮੁੱਠੀ ਭਰ ਥਣ ਕਰ, ਬਿਹਤਰ ਹੋ ਗਿਆ ਜੀ, ਹਲੇ ਤਾਂ ਕੱਚੀ ਹੈ ਜੀ, 25 ਦਿਨ ਤੱਕ। ਬਾਕੀ ਕੋਈ ਪਿੱਛਾ ਛਿੱਛਾ ਮਾਰਨ ਕੋਈ, ਕਿਉਂਕਿ ਗਰਮੀ ਦਾ ਮੌਸਮ ਹੈ ਤੇ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਪੈਂਦਾ ਜੀ, ਕਿਸਮ ਦਾ ਕੋਈ ਨਹੀਂ, ਬਿਹਤਰ ਹੋ ਗਿਆ ਜੀ, ਬੋਲੋ ਜੀ ਇਹਦੀ ਵੀ ਕੀਮਤ ਜੀ, ਹਰ ਗਰੰਟੀ ਹਰ ਕਿਸਮ ਦੀ ਜੀ, ਇਹਦੀ ਬਾਈ ਜਾਨ 3,70,000 ਡਿਮਾਂਡ ਹੈ। ਠੀਕ ਹੈ ਹਾਂਜੀ, ਤੇ ਯਾਰਾਂ ਦੋਸਤਾਂ ਨੂੰ ਪਿਆਰ ਮੁਹੱਬਤ ਕਰਕੇ 3,60,000 3,70,000 ਡਿਮਾਂਡ ਹੈ, 3,60,000 10,000 ਦੀ ਗੁੰਜਾਇਸ਼ ਕਰਕੇ, ਮੇਰੇ ਨਾਲੋਂ ਮਾਸ਼ਾਅੱਲਾ ਜ਼ਿਆਦਾ ਬਿਹਤਰ ਜਾਂਦਾ, ਕਿਉਂਕਿ ਆਪਣੇ ਸਬਸਕ੍ਰਾਈਬਰਾਂ ਨੂੰ ਜਾਂ ਦੋਸਤਾਂ ਨੂੰ ਇਸੇ ਚੀਜ਼ ਦੀ ਸਿਰਫ ਫਿਕਰ ਹੁੰਦੀ ਕਿ ਕਿਰਾਇਆ ਉੱਤੇ ਪੈਣਾ ਜੀ, ਤੇ ਉਹ ਆਪਣਾ ਹੱਕ ਹੈ ਕਿ ਜਿੰਨਾ ਕੁ ਹੋ ਸਕੇ, ਜੂੰ ਦਾ ਹੁੰਦਾ ਜਾਨਵਰ ਜੂੰ ਦਾ ਜਾਂਦਾ ਉੱਥੇ ਜਾ ਕੇ ਗਿਲਾ ਸ਼ਿਕਵਾ ਨਹੀਂ ਦਿੰਦਾ ਜੀ, ਠੀਕ ਹੈ ਨਾ, ਬਿਲਕੁਲ ਜੀ, ਇੱਕ ਮਾਰਕੀਟ ਦਾ ਇਲਾਕਾ ਹੈ ਨਾ ਇਹ, ਮਾਰਕੀਟ ਜੀ, ਇਹ ਚੀਜ਼ ਹੈ ਨਾ ਕਿ ਇੱਕ ਅੱਛੀ ਚੀਜ਼ ਲੱਭ ਜਾਏ, ਕੋਈ 5-10,000 ਮਹਿੰਗੀ ਲੱਭ ਜਾਏ ਤੇ ਉਹਦਾ ਬੰਦੇ ਨੂੰ ਨੁਕਸਾਨ ਨਹੀਂ ਹੈ, ਅਗਰ ਦੋਸਤ ਕਿਰਾਇਆ ਭਰਦੇ ਨੇ ਤੇ ਉਹਦਾ ਮਾਸ਼ਾਅੱਲਾ ਫਾਇਦਾ ਵੀ ਉਠਾਉਂਦੇ, ਬਿਲਕੁਲ ਜੀ, ਚਲੋ ਅੱਲਾ ਖੈਰ ਕਰੇ, ਮਜ਼ੀਦ ਆਇਆ ਦੋਸਤਾਂ ਦੇ ਨਾਲ ਕੋਈ ਦੀਦ ਜਾ ਹੋ ਜਾਏਗੀ ਇਨਸ਼ਾਅੱਲਾ, ਕਿਉਂ ਨਹੀਂ, ਵਕਤੀ ਤੌਰ ਜੀ ਲਿਆ ਹੋਗੇ ਜਾਨਵਰ ਜੀ, ਅੱਗੇ ਤੀਸਰੇ ਨੰਬਰ ਤੇ ਜਾਨਵਰ ਦਿਖਾ ਰਹੇ ਹਨ ਜੀ ਬਾਈ ਸਾਜਦ, ਮੱਝ ਵੇਖ ਲਓ
ਕਿਸੇ ਪਾਸੋਂ ਕੋਈ ਇਹ ਥੁੜਕੀ ਹੋਈ ਮੱਝ ਨਹੀਂ, ਦੁੱਧ ਵਾਲੀ ਮੱਝ ਹੈ ਮਾਸ਼ਾਅੱਲਾ। ਇਹਦੀਆਂ ਬਰੀਕੀਆਂ, ਖੂਬਸੂਰਤੀਆਂ, ਔਰ ਤੁਸੀਂ ਇੱਕ ਚੀਜ਼ ਨੋਟ ਕਰਨੀ ਕਿ ਕੋਈ ਥਣਾ ਥੁਣਾ ਤੇ ਨਹੀਂ ਆਈ ਹੋਈ, ਚੁਆਈ ਦਾ ਹਲੇ ਟਾਈਮ ਪਿਆ ਹੈ ਬਿਲਕੁਲ। ਇਹ ਨਹੀਂ ਕਿ ਦੂਸਰੇ ਕੁਛ ਦੋਸਤ ਹੁੰਦੇ ਨੇ ਵੀ ਜਿਹੜਾ ਨਾ ਇਹਨੂੰ ਟਾਈਮ ਲਾ ਦਿਓ, ਤਿੰਨ ਚਾਰ ਘੰਟੇ ਟਾਈਮ ਲੱਗਾ, ਮਾਝ ਟਾਈਟ ਹੋਈ ਹੁੰਦੀ, ਟਾਈਟ ਹੋਈ ਹੁੰਦੀ, ਉਹ ਗੱਲ, ਉਹ ਪੋਜੀਸ਼ਨ ਕੋਈ ਨਹੀਂ, ਠੀਕ ਹੈ। ਤਕਰੀਬਨ ਇੱਕ ਘੰਟਾ ਹਲੇ, ਛੇ ਤੋਂ ਛੇ ਚੁਆਈ ਕਰਨੇ, ਪੰਜ ਵਜਦੇ ਪਨੇ, ਠੀਕ ਹੈ। ਹਾਂ ਬਿਲਕੁਲ, ਤਕਰੀਬਨ ਠੀਕ ਹੈ ਨਾ, ਇਹ ਸਵੇਰ 6 ਤੋਂ 6 ਹੁੰਦੀ ਹੈ। ਸਹੀ ਹੋ ਗਿਆ ਜੀ। ਤੇ ਥੋੜੀ ਬਣਾ ਆਰਡਰ ਕੁਆਲਿਟੀ ਤੁਹਾਨੂੰ ਮਹਿਸੂਸ ਕਰਾ, ਫਰੰਟ ਤੋਂ ਵੀ ਖਾ ਲਓ, ਬੈਕ ਤੋਂ ਵੀ ਖਾ ਲਓ, ਜਦੋਂ ਪਸਮਦੀ ਆ ਨਾ ਮਨਜ਼ੂਰ ਭਾਈ ਜੀ, ਖਾਣ ਇੱਥੇ ਹੀ ਮੋਟਾ ਕਰਦੀ ਹੈ, ਬਾਕੀ ਚੁਆ ਪਸਮਾ ਹਰ ਚੀਜ਼ ਕਲੀਅਰ ਹੈ, ਉਹਦੀ ਗਰੰਟੀ ਹੈ, ਠੀਕ ਹੈ। ਕਿਸੇ ਦੋਸਤ ਨੂੰ ਪਸੰਦ ਆਉਂਦੀ ਉਹ ਚੁਆਈ। ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜੀ? ਇਹਨੂੰ ਤਕਰੀਬਨ 15 ਤੋਂ 16 ਦੀ, 15 ਤੋਂ 16 ਕੱਟੀ ਕੱਟਾ ਅਗਾੜੀ ਵੇ ਦੀ ਕੱਟੀ, ਅਗਾੜੀ ਪਿਛਾੜੀਆਂ ਦੀ ਬਰਾਬਰ ਹੈ ਮਨਜ਼ੂਰ ਭਾਈ ਜੀ, ਅਗਾੜੀ ਜਨਾਬ ਜੀ ਕੱਟੀ ਪੀਂਦੀ ਹੈ। ਮਾਸ਼ਾਅੱਲਾ, 15 ਦਿਨਾਂ ਦੀ ਮਹਿਸੂਸ ਹੋ ਰਹੀ ਹੈ ਕਿ ਵਾਕਿਆ ਕੱਟੀ ਪੀਂਦੀ ਹੈ, ਨਾਲੇ ਠੀਕ ਹੈ, ਕਿਤੇ ਝੂਠ ਵਾਲਾ ਕੋਈ ਕਨਸੈਪਟ ਨਹੀਂ, ਕੋਈ ਗੱਲ ਨਹੀਂ, ਠੀਕ ਹੈ। ਬਾਕੀ ਆਰਡਰ ਕੁਆਲਿਟੀ ਤੁਸੀਂ ਤਸੱਲੀ ਨਾਲ ਵਿਖਾ ਲਓ ਮਾਸ਼ਾਅੱਲਾ। ਇਹਦਾ ਹੁਣ ਦੋਨਾਂ ਟਾਈਮਾਂ ਦਾ ਜਿਹੜਾ ਸਾਫੀ ਦੁੱਧ ਚੁਆਈ ਕਰਵਾ ਕੇ ਦੇਣਾ ਹੈ ਭਾਈ, ਦੁੱਧ ਦਾ 22 ਕਿਲੋ, ਲੇਕਿਨ ਕੋਈ ਦੋਸਤੀ ਆਵੇ ਜੇ ਸਾਰਾ ਦੁੱਧ ਅਸੀਂ 20 ਲੀਟਰ ਪੂਰਾ ਕਰਾ ਕੇ ਦੇਣਾ, ਦੋਨਾਂ ਟਾਈਮਾਂ ਦਾ, ਟਾਈਮ ਟੂ ਟਾਈਮ, ਟਾਈਮ ਟੂ ਜਿਹੜਾ ਆਪਣੇ ਗੱਡਵੀ ਮਾਰ ਕੇ ਜਿੰਨਵਾ ਪਾਣੇ ਆ, ਮਈਰ ਵੀ ਪਿਆ ਜਨਾਬ, ਗੱਡਵੀ ਪਈ ਹੈ, ਕੰਡਾ ਪਿਆ, ਹਰ ਚੀਜ਼ ਤੇ ਕਿਸੇ ਚੀਜ਼ ਤੇ 20 ਕਿਲੋ ਦੋਨਾਂ ਟਾਈਮਾਂ ਦਾ ਚੁਆਈ ਕਰਵਾ ਕੇ ਦੇਵੋਗੇ, ਬਾਕੀ ਚੁਆ ਪਸਮਾ, ਚੁਆ ਪਸਮਾ ਕਲੀਅਰ ਹੈ ਜੀ, ਉਹਦੇ ਚ ਕੋਈ ਸ਼ੱਕ ਨਹੀਂ, ਕੋਈ ਸ਼ੁਬਾ ਨਹੀਂ, ਕਿਉਂਕਿ ਜਿਹੜਾ ਫਾਲਤ ਵਾਲਾ ਜਾਨਵਰ ਉਹ ਚ ਅਪਲੋਡ ਵੀਡੀਓ ਨਹੀਂ ਬਣਾਉਂਦੀ, ਠੀਕ ਹੋ ਗਿਆ ਜੀ। ਮਗਰ ਕੱਟੀ ਹੈ, ਰਾਊਂਡ ਬੋਰਡ 15 ਤੋਂ 17-18 ਦਿਨਾਂ ਦੀ ਸੂਈ ਹੋਈ ਹੈ, ਤੇ 20 ਕਿਲੋ ਜਿਹੜਾ ਦੁੱਧ ਦੀ ਚੁਆਈ ਕਰਵਾ ਕੇ ਦੇਣੀ ਹੈ, ਬਾਕੀ ਮੂੰਹ ਦੀ ਸ਼ਰਾਫ ਹੈ ਬਿਲਕੁਲ, ਠੀਕ ਹੋ ਗਿਆ ਜੀ। ਬੋਲੋ ਸਾਜਿਦ ਭਾਈ, ਇਹਦੀ ਵੀ ਡਿਮਾਂਡ ਹੈ? ਕੋਈ ਨੀ, ਜਿਸ ਕਿਸੇ ਦੋਸਤ ਨੂੰ ਪਸੰਦ ਆਈ ਨਾ, ਅੱਛਾ, ਉਹ ਸਾਡੇ ਕੋਲ ਲੈ ਜਾਵੇ, ਇਨਸ਼ਾਅੱਲਾ ਜਿਤਨੀ ਉਹਨੂੰ ਲੱਗੇ ਵੀ ਇਤਨੀ ਦੀ ਮਰਜ਼ੀ, ਠੀਕ ਹੈ। ਕੋਈ ਜ਼ਿਆਦਾ ਬਿਹਤਰ ਤਾਂ ਨਹੀਂ ਆ, 10 ਛੱਡ ਦੇ ਤੇ ਚਲੋ, ਕੋਈ ਦੋਸਤਾਂ ਦੇ, ਬਿਲਕੁਲ ਮਕੂਲ ਸੀ, ਬਿਲਕੁਲ ਸੋਹਣੀ ਡਿਮਾਂਡ ਹੋਵੇ, ਫਿਰ ਕੋਸ਼ਿਸ਼ ਇਹ ਹੀ ਕਰਿਆ ਜਾ ਕਿ ਕੋਈ ਦੋਸਤਾਂ ਨੂੰ ਨਾ ਦੇਣ ਵਾਲੀ ਗੱਲ ਕਰਨੀ ਹੈ, ਮੈਂ ਨਾ ਤੁਹਾਨੂੰ ਇਹ ਠੱਪੇ ਦੇ ਨਸਲੀ ਜਣ ਕੇ ਕਿਸ ਨਸਲੀ ਨੇ, ਅੱਲਾ ਮਾਫ਼, ਠੀਕ ਹੋ ਗਿਆ, ਠੱਬਿਆਂ ਤੁਸੀਂ ਛੱਡੋ, ਮਾਜ ਤੁਸੀਂ ਵੇਖ ਲਓ, ਮਾਜ ਮਾਸ਼ਾਅੱਲਾ ਨਜ਼ਰ ਆ ਰਹੀ ਹੈ, ਅੱਲਾ ਪਾਕ ਠੱਬਿਆਂ ਤੋਂ ਛੋੜ, ਜਿੱਥੇ ਜਾਣੀ ਉਹਨਾਂ ਦੇ ਨਸੀਬ ਵਿੱਚ ਕਰੇ। ਤੇ ਚਲੋ, ਡਿਮਾਂਡ ਦੇ ਮੁਤਲਕ ਤੁਸੀਂ ਕਹਿ ਰਹੇ ਹੋ ਕਿ ਚਲੋ ਕੋਈ ਦੋਸਤ ਪਸੰਦ ਕਰਦਾ ਤੇ ਖੁਦ ਰਾਤਾ ਕਰ ਲੈ, ਸਮਝ ਚ ਆਵੇ ਕਾਲ ਕਰੇ, ਮਾਜ ਨਾ ਦੇ ਵੀ ਹੈ ਤੁਹਾਨੂੰ, ਦੱਸੇ ਕਿ ਬਾਈ ਸਾਜੇ ਨੇ ਜ਼ਿਆਦਤੀ ਕੀਤੀ, ਠੀਕ ਹੋ ਗਿਆ ਜੀ। ਬਾਕੀ ਮਾਜ ਦੇ ਵਿੱਚ ਮਾਸ਼ਾਅੱਲਾ ਜਿਹੜਾ ਦੋਸਤ ਉੱਤੇ ਉਸੇ ਨਾਲ ਅੱਲਾ ਦੇ ਹੁਕਮ ਨਾਲ ਉਮੀਦ ਹੈ ਕਿ ਨਹੀਂ ਛੱਡ ਕੇ ਜਾਂਦੇ, ਬਾਈ ਮਨਜ਼ੂਰ ਜਾਨਵਰ ਹੈ, ਜਾਨਵਰ ਖੁਦ ਦਿਸਦਾ ਹੈ, ਬਿਲਕੁਲ ਜੀ, ਠੱਪੇ ਤਾਂ ਹੁਣ ਲਾ ਲਿੰਗਨ ਬੰਦੇ ਵੈਸੇ, ਆ ਬਿਲਕੁਲ ਅਸਲੀ ਠੱਪੇ ਨੇ, ਮਾਜ ਦੱਸਤੀ ਵੀ ਮੈਨੂੰ ਜਿਹੜਾ ਮੈਂ ਠੱਪੇ ਵਾਲੀ, ਠੀਕ ਹੋ ਗਿਆ ਜੀ। ਲੈ ਆਓ ਅੱਗੇ ਜਾਨਵਰ, ਇਹਨੇ ਕੰਨ ਵੀ ਚੈੱਕ ਕਰੋ ਨਾ, ਅੱਛਾ ਇੱਕ ਮਿੰਟ ਫਿਰ ਚੈੱਕ ਕਰੋ ਸੁਪਰੇ, ਉਹਨਾਂ ਦਾ ਇਹ ਦੋਸਤਾਂ ਦੇ ਸਾਹਮਣੇ ਜਿਹੜੇ ਨਾ ਨਸਲ ਵਾਲੀਆਂ ਨਿਸ਼ਾਨੀਆਂ ਫਰੰਟ, ਅਸੀਂ ਨਹੀਂ ਆਉਂਦੇ ਵੀ ਉਹ ਫਲਾਣੇ ਘਰ ਦੀ ਫਲਾਣੇ ਦੀ, ਆ ਬਿਲਕੁਲ ਨਹੀਂ, ਜਿੱਤੋ ਵੀ ਆ, ਲੇਕਿਨ ਮੇਨ ਚੀਜ਼ ਹੈ ਨਸਲੀ ਆ, ਠੀਕ ਹੋ ਗਿਆ, ਸਾਡੇ ਆਪਣੇ ਘਰ ਦੀ ਹੋਵੇ, ਬਿਲਕੁਲ ਜੀ। ਚਲੋ ਅੱਲਾ ਪਾ ਖੈਰ ਕਰੇ ਅੱਗੇ ਜਾਨਵਰ ਜੀ, ਅੱਗੇ ਜੀ ਚੌਥੇ ਨੰਬਰ ਤੇ ਜਾਨਵਰ ਹੈ, ਤੇ ਜਾਨਵਰ ਨਹੀਂ ਮਾਸ਼ਾਅੱਲਾ ਦੋਸਤਾਂ ਦੇ ਵਾਸਤੇ ਇੱਕ ਤੋਹਫਾ ਹੈ, ਜਿਹੜੇ ਦੋਸਤ ਇਹਨਾਂ ਚੀਜ਼ਾਂ ਨੂੰ ਸਮਝਦੇ ਇੰਨਾ ਕਿ ਵਾਕਿਆ ਹੀ ਕੋਈ ਸ਼ੌਕ ਨਾਲ ਮੰਡੀਆਂ ਦੇ ਵਿੱਚ ਤੇ ਵਿਕਦੇ ਹੀ ਰਹਿੰਦੇ ਨੇ, ਤੇ ਸ਼ੌਕ ਨਾਲ ਸ਼ਹਿਰਾਂ ਦੇ ਵਿੱਚ ਜਿਹੜੇ ਕੁਰਬਾਨੀ ਵਾਲੇ ਜਾਨਵਰ ਰੱਖਦੇ ਨੇ, ਕੁਰਬਾਨੀ ਵਾਸਤੇ ਵੀ ਤੇ ਫਾਰਮ ਵਾਸਤੇ ਵੀ। ਵੇਖੋ ਨਾ ਬਾਈ ਮਨਜ਼ੂਰ, ਪਹਿਲੀ ਗੱਲ ਤੇ ਕੁਰਬਾਨੀ ਹੁੰਦੀ ਸ਼ੌਕ ਦੀ, ਬਿਲਕੁਲ ਜੀ, ਤੇ ਸ਼ੌਕ ਕਰਾਂਦਾ ਜਾਨਵਰ ਜੀ, ਹੁਣ ਇਹ ਤੁਹਾਡੇ ਸਾਹਮਣੇ ਹੀ ਹੈ, ਬਿਲਕੁਲ ਮਾਸ਼ਾਅੱਲਾ, ਗੱਲਾਂ ਕਰਨ ਦੀ ਜਿਹੜੇ ਅਕਸਰ ਵੇਖਦੇ ਰਹਿੰਦੇ ਨਾ ਯੂਟਿਊਬ ਤੇ ਬਾਹਰ ਕਿਸੇ ਵੀ ਕੰਟਰੀ ਦੇ ਵਿੱਚ ਇਸ ਤਰ੍ਹਾਂ ਦੇ ਮਾਸ਼ਾਅੱਲਾ ਚੰਗੇ ਤਗੜੇ ਤਗੜੇ ਬੱਚੇ ਹੁੰਦੇ ਨੇ, ਉਹ ਅੱਜ ਆਪਣੇ ਅੱਖਾਂ ਦੇ ਸਾਹਮਣੇ ਨਜ਼ਰ ਆ ਰਿਹਾ ਜੀ। ਖੈਰ ਇਹਦਾ ਵਜ਼ਨ ਦਾ ਅੰਦਾਜ਼ਾ ਕੀ ਲਗਾਇਆ ਜਾ ਸਕਦਾ? ਵਜ਼ਨ ਤੇ ਖੈਰ ਇਸ ਚੀਜ਼ ਦਾ ਨਹੀਂ ਹੈ, ਇਹ ਤੇ ਇੱਕ ਸ਼ੌਕ ਹੈ ਔਰ ਇੱਕ ਨਸਲ ਹੈ, ਵਜ਼ਨ ਤੋਂ ਜੇ ਅਸੀਂ ਕੋ ਵਲੀਮਾ ਕਰਨਾ ਜਾਂ ਬੰਦਿਆਂ ਨੂੰ ਸਵਾ ਕੇ ਰੋਟੀ ਖਵਾਣੀ ਹੈ, ਮੁੜ ਤਾਂ ਵਜ਼ਨ ਨਾ ਕਰੀਏ, ਠੀਕ ਹੈ, ਲੇਕਿਨ ਇਹ ਕੱਲਾ ਦੀ ਰਾਤ ਤੇ ਕੁਰਬਾਨੀ ਦੇਣੀ ਹੈ, ਸ਼ੌਕ ਕਰਨਾ ਹੈ ਜੀ, ਤੇ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ, ਸਹੀ ਹੋ ਗਿਆ ਜੀ, ਠੀਕ ਹੈ ਨਾ। ਬਾਕੀ ਤੁਸੀਂ ਚੈੱਕ ਕਰ ਲਓ ਮੂੰਹ ਚ ਇਹ 4 ਦੰਦੇ, ਠੀਕ ਹੈ, ਇਹਦੀ ਟੁਰਨੀ, ਇਹਦੀ ਖਲੋਵਣੀ, ਇਹਦਾ ਮਾਸ਼ਾਅੱਲਾ ਜਿਸਮ ਜੀ, ਇਹਦੀ ਸ਼ੁਕੀਨੀ ਕਲਰ, ਹਰ ਚੀਜ਼ ਤੁਹਾਡੇ ਸਾਹਮਣੇ, ਕਲਰ ਵਿੱਚ ਵੀ ਮਾਸ਼ਾਅੱਲਾ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ, ਸੋਹਣਾ ਰੱਜ ਕੇ ਜਿੰਨਾ ਕੁ ਸੋਹਣਾ ਨੇ, ਤੇ ਬਾਕੀ ਮਾਸ਼ਾਅੱਲਾ ਮੋਟਾ ਸੌਖਾ, ਅਗਰ ਕੋਈ ਦੋਸਤ ਅਗਰ ਤੇ ਇਹਦੇ ਨਸੀਬ ਵਿੱਚ ਕੁਰਬਾਨੀ ਹੈ ਤੇ ਕੁਰਬਾਨ ਸੀ, ਸ਼ਾਇਦ ਅਗਰ ਕੋਈ ਦੋਸਤ ਫਾਰਮ ਵਾਸਤੇ ਰੱਖ ਲਵੇ ਤਾਂ ਮੈਂ ਨਾ ਸ਼ਾਇਦ ਇਸ ਤੋਂ, ਬਿਲਕੁਲ ਉਹ ਉਹਨਾਂ ਦੇ ਆਪਣੀ ਚੁਆਇਸ ਹੈ, ਠੀਕ ਹੋ ਗਿਆ ਜੀ। ਦੱਸੋ ਹੁਣ ਇਹਦੀ ਜੀ ਕੀ ਡਿਮਾਂਡ, ਖੈਰ ਡਿਟੇਲ ਤੇ ਹੀ ਹੈ ਕਿ ਮੂੰਹ ਚੋਗਾ, ਬਾਕੀ ਉਹਨਾਂ ਦੋਸਤਾਂ ਦੇ ਸਾਹਮਣੇ ਜੀ,
ਪਿਆਰ ਮੁਹੱਬਤ ਦੋਸਤਾਂ ਵਾਸਤੇ ਪਿਆਰ ਮੁਹੱਬਤ ਜਿਹੜਾ ਨਾ 7 ਲੱਖ ਤੇ 20 ਹਜ਼ਾਰ ਹੀ ਹੋਣੀ ਹੈ ਜੀ ਵਿੱਚ। ਹਾਂਜੀ ਜੀ 7 ਲੱਖ ਤੇ 10 ਹਜ਼ਾਰ 10 ਹਜ਼ਾਰ ਰੁਪਇਆ। ਕੋਈ ਮਜ਼ੀਦ ਕੋਈ ਜ਼ਿਆਦਾ ਤੁਹਾਨੂੰ ਮੈਂ ਤੰਗ ਨਹੀਂ ਕਰਦਾ, ਕੋਈ ਮਜ਼ੀਦ ਮਾੜੀ ਮੋਟੀ 10 ਛੱਡੋ, ਬਾਕੀ ਆਇਆ ਦੋਸਤ ਤੁਹਾਡੇ ਕੋਲ ਖੁਦ ਜੋ ਉਹਨਾਂ ਨੇ ਕਰਨਾ ਹੋਇਆ ਜੀ। ਚੀਜ਼ ਅੱਛੀ ਹੈ, ਚੀਜ਼ ਵਿੱਚ ਮਾਸ਼ਾਅੱਲਾ ਕੋਈ ਕਿਸੇ ਕਿਸਮ ਦਾ ਨਾ ਕੰਪਰੋਮਾਈਜ਼ ਨਹੀਂ ਹੈ, ਚੀਜ਼ ਅੱਛੀ ਹੈ, ਖੂਬਸੂਰਤ ਹੈ, ਸ਼ੌਕ ਵਾਲੀ ਹੈ। ਸ਼ੌਕ ਵਾਲੇ ਦੋਸਤ ਸ਼ਾਇਦ 7-21 ਲੱਖ ਵੀ ਭਰ ਸਕਦੇ ਨੇ, ਲੇਕਿਨ ਇਹ ਅੱਗੇ ਨਸੀਬ ਹੈ। ਕੋਈ ਚਲੋ ਮਜ਼ੀਦ ਪਿਆਰ ਮੁਹੱਬਤ ਨਹੀਂ ਕਰਨੀ ਚਾਹੀਦੀ ਹੈ ਜੀ, 7 ਲੱਖ ਦਾ ਫਾਈਨਲ ਹੈ, 7 ਲੱਖ ਰੁਪਇਆ ਜੀ। ਚਲੋ ਉਸ ਬੰਦੇ ਲੈਣਾ ਜਿਹਨੂੰ ਸ਼ੌਕ ਹੋਣੀ, ਬਿਲਕੁਲ ਇਹ ਸ਼ੌਕ ਦਾ ਹੀ ਮੁੱਲ ਭਰਿਆ ਜਾਣਾ ਹੈ। ਹੋਰ ਅਗਰ ਕੋਈ ਆਖੇ ਨਾ ਕਿ ਜੀ ਇਹਦੀ ਹਾਈਟ ਵੇਖੀਏ ਜਾਂ ਇਹਦਾ ਵਜ਼ਨ ਵੇਖੀਏ, ਉਸ ਹਿਸਾਬ ਨਾਲ ਅੱਗੇ ਜੀ ਨੈਕਸਟ ਆਪਣਾ ਜੋਟਾ ਜੀ ਲਿਆਓ ਜੀ। ਅੱਗੇ ਆਪਣਾ 5ਵੇਂ ਨੰਬਰ ਤੇ ਮਾਸ਼ਾਅੱਲਾ ਇੱਕ ਮਾਲੀ ਹੈ ਦੋਸਤਾਂ ਵਾਸਤੇ ਜੋਟਾ, ਇਹ ਵੀ ਸੇਮ ਟੂ ਸੇਮ ਆਪਣਾ ਵੱਛੇ ਤਰ੍ਹਾਂ ਅਗਰ ਕੋਈ ਦੋਸਤ ਕੁਰਬਾਨੀ ਵਾਸਤੇ ਰੱਖਣਾ ਚਾਹੇ ਜ਼ਬਰਦਸਤ, ਅਗਰ ਕੋਈ ਦੋਸਤ ਫਾਰਮ ਵਾਸਤੇ ਰੱਖਣਾ ਚਾਹੇ ਤਾਂ ਫਿਰ ਵੀ ਜ਼ਬਰਦਸਤ। ਤੇ ਕੀ ਇਹ ਜੇ ਕਿੰਨਵੀਂ ਮਾਲੀ ਹੈ? ਦੂਸਰੀ ਮਾਲੀ ਚ ਬਾਈ। ਠੀਕ ਹੈ ਠੀਕ ਹੈ। ਮੂੰਹ ਚ 4 ਦੰਦ ਹੈ, ਮੂੰਹ ਚੋਗਾ ਜੀ, 4 ਦੰਦ। ਇਹਦਾ ਕੱਦ ਜੀ, ਇਹਦੀ ਵੇਲ ਬਰੀਕੀਆਂ, ਠੀਕ ਹੈ, ਗੌਰ ਨਾਲ ਚੈੱਕ ਕਰਾ ਦਿਓ। ਮਾਸ਼ਾਅੱਲਾ, ਤੇ ਮੇਰਾ ਖਿਆਲ ਹੈ ਕਿ ਵੀ ਤੁਸੀਂ ਸ਼ੌਕ ਨਾਲ ਆਪਣੇ ਫਾਰਮ ਵਾਸਤੇ ਹੀ ਰੱਖਿਆ ਹੋਇਆ? ਬਿਲਕੁਲ ਸ਼ੌਕ ਨਾਲ ਰੱਖਿਆ ਹੋਇਆ, ਫਾਰਮ ਵਾਸਤੇ ਦੋਸਤਾਂ ਰੱਖਿਆ ਹੋਇਆ ਸ਼ੌਕ ਦਾ। ਬਾਕੀ ਕੋਈ ਦੋਸਤ ਅਗਰ ਕੁਰਬਾਨੀ ਵਾਸਤੇ ਲੈਣਾ ਚਾਹੇ ਤਾਂ ਉਹ ਵੀ ਬਿਲਕੁਲ ਫਿੱਟ ਹੈ ਜੀ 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 ਬਿਲਕੁਲ, ਕੋਈ ਨਹੀਂ, ਵਿਜ਼ਿਟ ਕਰਾਵਾਂਗੇ ਇਨਸ਼ਾਅੱਲਾ ਜ਼ਰੂਰ। ਤੇ ਕੀ ਕੋਈ ਇਹਦੇ ਆਪਣਾ ਵਜ਼ਨ ਤੇ ਇਹਦਾ ਵੀ ਨਹੀਂ ਆਪਾਂ ਦੱਸਣਾ, ਤਾਂ ਨਾ ਇਹ ਵਜ਼ਨ ਦੇ ਹਿਸਾਬ ਨਾਲ ਦੇਣਾ ਜੀ? ਬਿਲਕੁਲ ਜੀ, ਕੁਰਬਾਨੀ ਵਾਸਤੇ ਜਾਂ ਮੱਝਾਂ ਵਾਸਤੇ। ਮੇਨ ਚੀਜ਼ ਸਾਜਦ ਭਾਈ ਨਜ਼ਰ ਵੀ ਆ ਰਹੀ, ਬਾਕੀ ਇਹ ਵੀ ਥੋੜਾ ਕਲੀਅਰ ਕਰ ਦੇ, ਕੋਈ ਮਾਰਾ ਨਿਸ਼ਾਨਾ ਨਾ ਆ ਤੇ ਇਹੋ ਜਿਹਾ ਤਾਂ ਸੀਨ ਕੋਈ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਸਹੀ ਹੋ ਗਿਆ। ਕਿਉਂਕਿ ਦੋਸਤਾਂ ਨੇ ਰੱਖਣਾ ਹੈ, ਕੋਈ ਫਾਰਮ ਵਿੱਚ ਤਾਂ ਖੈਰ ਚੀਜ਼ਾਂ ਹੁੰਦੀਆਂ ਨੇ, ਲੇਕਿਨ ਕੋਈ ਸ਼ੌਕ ਵਾਸਤੇ ਲੈ ਜਾਵੇ ਤਾਂ ਕੋਈ ਮਾਰਾ ਨਾਲ ਸੀਨ ਨਾ ਹੋਵੇ। ਠੀਕ ਹੈ ਜੀ, ਆਪਣਾ ਉਹਨੇ ਦੀ ਵੀ ਦੱਸੋ ਕੀ ਡਿਮਾਂਡ ਹੈ? 3,70,000 ਡਿਮਾਂਡ ਕਰਨੇ ਆ ਬਾਈ। ਠੀਕ ਹੈ ਤੇ ਕੋ ਗੁੰਜਾਇਸ਼ ਪਿਆਰ ਮੁਹੱਬਤ ਕਰਕੇ, ਪਿਆਰ ਮੁਹੱਬਤ ਕਰਕੇ 3,60,000 ਕਰ ਲਓ। 3,60,000, ਚਲੋ ਕੋਈ ਜ਼ਿਆਦਾ ਤੁਹਾਡੇ ਨਾਲ ਬਹਿਸ ਮੁਬਹਿਸਾ ਨਹੀਂ ਹੈ, ਕੋ ਪਿਆਰ ਮੁਹੱਬਤ ਫਾਈਨਲੀ ਜੀ ਇੱਕਾ ਹੀ ਦੇ ਦਿਆ ਕਰਨੀ ਜੇ ਕਿ ਇਹ ਦੋ ਜਾਨਵਰ ਹੈਂਡ ਸ਼ੌਕ ਦੇ, ਇਹਦਾ ਕੋਈ ਮੁੱਲ ਲਿਆਈਏ ਤੇ ਮੁੱਲ ਤੇ ਕਿਸੇ ਭਰਨਾ ਕੋਈ ਨਹੀਂ, ਸ਼ੌਕ ਲਿਆਈਏ ਤੇ ਕੋਈ ਪਿਆਰ ਮੁਹੱਬਤ ਮਜ਼ੀਦ ਦੱਸ ਛੱਡੋ ਜੀ। 3,50,000 ਰੁਪਇਆ ਮਜ਼ੀਦ ਆਇਆ ਦੋਸਤਾਂ ਦੇ ਵਕਤੀ ਤੌਰ ਇਨਸ਼ਾਅੱਲਾ, ਬਾਕੀ ਫਾਰਮ ਦਾ ਵਿਜ਼ਿਟ ਕਰਾਉਣੇ ਆ ਤੇ ਅੱਲਾ ਖੈਰ ਕਰੇ, ਆ ਬਿਲਕੁਲ ਵਕਤੀ ਹਯਾ ਜ਼ਰੂਰ ਹੁੰਦਾ ਜੀ, ਫਾਰਮ ਦਾ ਵਿਜ਼ਿਟ ਕਰਾ ਕੇ ਤੇ ਖੁਦਾ ਹਾਫਿਜ਼ ਰੱਖਦੇ। ਇਹ ਮਾਸ਼ਾਅੱਲਾ ਸੈਟਅਪ ਅੱਛਾ ਬਣਾਇਆ ਵੇ ਸਾਜਦ ਹੋਰਾਂ ਨੇ, ਅੱਲਾ ਪਾ ਕੇ ਇਹਨਾਂ ਦੇ ਕੰਮ ਕਾਰੋਬਾਰ 'ਚ ਬਰਕਤ ਪਾ। ਫਾਰਮ ਹੈ ਸ਼ੌਕ ਵਾਸਤੇ ਦੋਸਤਾਂ ਵਾਸਤੇ। ਸਾਜਦ ਭਾਈ ਅਗਰ ਕਿਸੇ ਨੂੰ ਕੋਈ ਗਾਵਾਂ ਦੀ ਡਿਮਾਂਡ ਹੋਵੇ ਤੇ ਉਹ ਵੀ ਆਪਣੀ ਅੱਛੀ ਨਸਲ ਦੀ ਮਿਲ ਜਾ ਸਕੇ? ਹਰ ਜਾਨਵਰ ਮਿਲ ਸੀ ਜਿਹੜਾ ਕਿਸੇ ਦੋਸਤ ਨੂੰ ਚਾਹੀਦਾ ਹੈ। ਠੀਕ ਹੈ, ਚਲੋ ਅੱਲਾ ਪਾ ਖੈਰ ਕਰੇ। ਠੀਕ ਹੈ ਦੋਸਤੋ, ਅਗਲੀ ਵੀਡੀਓ ਤੱਕ ਦੇਵੋ ਇਜਾਜ਼ਤ, ਅੱਲਾ ਹਾਫਿਜ਼।